ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਮੈਂ ਲੈ ਕੇ ਆਈ ਜੀ ਭੰਗੜੇ ਦਾ ਨਵਾਂ ਸਟੈਪ ਜੋ ਬਹੁਤ ਹੀ ਵਧੀਆ ਲੱਗਦਾ ਹੈ ਦੇਖਣ ਤੇ ਈਜ਼ੀ ਵੀ ਬਹੁਤ ਆ। ਲੇਕਿਨ ਆਪਾਂ ਅਗਰ ਇਹਨੂੰ ਭੰਗੜੇ 'ਚ ਇਨਕਲੂਡ ਕਰਦੇ ਹਾਂ ਸਟੈਪ ਨੂੰ, ਤਾਂ ਭੰਗੜਾ ਵੀ ਹੋਰ ਵੀ ਵਧੀਆ ਲੱਗਣ ਲੱਗ ਜਾਂਦਾ ਹੈ। ਤੇ ਜਿਹੜਾ ਇਹਦਾ ਫੁੱਟਵਰਕ ਹੈਗਾ ਉਹ ਈਜ਼ੀ ਹੈਗਾ, ਜਿਹੜਾ ਹੈਂਡਵਰਕ ਹੈਗਾ ਉਹ ਹੋਰ ਵੀ ਈਜ਼ੀ ਹੈਗਾ। ਤੇ ਆਪਾਂ ਹੁਣ ਮੈਂ ਪਹਿਲਾਂ ਸਟੈਪ ਕਰਕੇ ਦਿਖਾ ਦਿੰਦੀ ਹਾਂ ਕਿਹੜੇ ਸਟੈਪ ਦੀ ਗੱਲ ਕਰਦੀ ਪਈ ਹਾਂ ਮੈਂ। ਸਭ ਬਹੁਤ ਹੀ ਈਜ਼ੀ ਹੈਗਾ ਹੈ। ਜਿਹੜਾ ਸਟੈਪ ਦਾ ਟਿਊਟੋਰੀਅਲ ਹੈਗਾ ਹੈ ਉਹ ਸਟੈਪ ਹੈਗਾ ਹੈ ਤੇ ਆ ਹੋ ਗਿਆ ਸਟੈਪ। ਤੇ ਹੁਣ ਜਿਹੜਾ ਇਹ ਚ ਫੁੱਟਵਰਕ ਦੀ ਗੱਲ ਆ, ਫੁੱਟਵਰਕ ਚ ਆਪਾਂ ਪੈਰ ਟੈਪ ਕਰਨਾ ਹੈ। ਇੱਕ ਜਿੱਥੇ ਆਪਾਂ ਖੜੇ ਆ ਉੱਥੇ ਹੀ ਖੜੇ ਰਹਿਣਾ ਹੈ, ਪੈਰ ਚੱਕਣਾ ਹੈ, ਟੈਪ ਕਰਨਾ ਹੈ, ਫਿਰ ਦੂਸਰਾ ਪੈਰ ਚੱਕ ਕੇ ਫਰੰਟ ਲੈਣਾ ਹੈ। ਜਦੋਂ ਆਪਾਂ ਇੱਕ ਪੈਰ ਜਦੋਂ ਤੁਰਦੇ ਆ, ਇੱਕ ਪੈਰ ਰੱਖਦੇ ਆ ਤੇ ਦੂਜਾ ਪੈਰ ਚੱਕਦੇ ਆ, ਸਿਰਫ ਇਹ ਚ ਆਹੀ ਸਟੈਪ ਕਰਨਾ। ਜਦੋਂ ਆਪਾਂ ਸਟਾਰਟ ਕਰਨਾ ਹੈ, ਆਪਾਂ ਇੱਕ ਪੈਰ ਪਹਿਲਾਂ ਲੈਫਟ ਵਾਲਾ ਚੱਕ ਕੇ ਫਿਰ ਇਹਨੂੰ ਕੰਟੀਨਿਊ ਕਰਨਾ ਹੈ ਸਟੈਪ ਨੂੰ। ਆ ਹੋ ਗਿਆ ਸਟੈਪ ਫੁੱਟਵਰਕ। ਇਹਦਾ ਦੋਨਾਂ ਚ ਫੁੱਟਵਰਕ ਚ ਦੋਨਾਂ ਜਿਹੜੇ ਸਟੈਪ ਹੈਗੇ ਦੋਨਾਂ ਚ ਸੇਮ ਹੀ ਹੈਗਾ। ਤੇ ਹੈਂਡਵਰਕ ਦੀ ਗੱਲ ਕਰਦੇ ਆ, ਹੈਂਡਵਰਕ ਚ ਪਹਿਲਾਂ ਆਪਾਂ ਹੱਥ ਨੂੰ ਐ ਕਰਕੇ ਲੈ ਕੇ ਜਾਣੇ ਆ, ਫਿਰ ਆਪਾਂ ਚੁਟਕੀਆਂ ਵਾਲਾ ਹਿਸਾਬ ਉਹ ਲੈ ਕੇ ਜਾਣਾ ਹੈ। ਤੇ ਹੁਣ ਆਪਾਂ ਕੰਟੀਨਿਊ ਕਰਦੇ ਆ ਸਟੈਪ ਫੁੱਟਵਰਕ ਦਾ ਐਂਡ ਹੈਂਡਵਰਕ ਦੋਨੋਂ। ਤੇ ਹੈਂਡਵਰਕ ਇੱਕ ਵਾਰ ਫਿਰ ਤੋਂ ਦੇਖ ਲਓ, ਇੱਕ ਹੱਥ ਅੱਗੇ ਇੱਕ ਹੱਥ ਪਿੱਛੇ, ਇਸ ਤਰੀਕੇ ਨਾਲ ਅਪ ਤੋਂ ਲੈ ਕੇ ਡਾਊਨ ਆਣਾ ਹੈ, ਫਿਰ ਅਪ ਤੋਂ ਲੈ ਕੇ ਡਾਊਨ ਆਣਾ ਹੈ। ਤੇ ਆ ਹੋ ਗਿਆ ਪੂਰਾ ਸਟੈਪ। ਹੁਣ ਇਹਨੂੰ ਕੰਟੀਨਿਊ ਕਰਦੇ ਆ ਸਟੈਪ ਨੂੰ। ਮੈਂ ਬਲਾਵਾਂ ਹਾਣ ਦੀ ਵੇ ਮੈਂ ਕਰਕੇ ਫੁਲਾਈ ਆਵਾਂ, ਜੇ ਮੈਂ ਬਲਾਵਾਂ ਹਾਣ ਦੀ ਵੇ ਮੈਂ ਕਰਕੇ ਫੁਲਾਈ ਆਵਾਂ। ਇਹ ਸਟੈਪ ਉਮੀਦ ਕਰਦੇ ਆ ਤੁਹਾਨੂੰ ਇਹ ਸਟੈਪ ਜਿਹੜਾ ਹੈਗਾ ਹੈ ਆਸਾਨੀ ਨਾਲ ਸਮਝ ਆ ਗਿਆ ਹੋਊਗਾ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦਾ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਹੋਰ ਹੀ ਇਹੋ ਜਿਹੀ ਯੂਜ਼ਫੁਲ ਵੀਡੀਓਜ਼ ਦੇ ਲਈ ਜਲਦੀ ਮਿਲਦੇ ਨੇ ਨਵੀਂ ਵੀਡੀਓਜ਼, ਨਵੇਂ ਭੰਗੜਾ ਸਟੈਪ ਲੈ ਕੇ, ਨਵਾਂ ਗਿੱਧਾ ਸਟੈਪ ਲੈ ਕੇ। ਤਦ ਤੱਕ ਬਾਏ ਬਾਏ।